शिमारू के नए वीडियोस के लिए सब्सक्राइब कीजिए और बेल आइकन को दबाना ना भूलें। बख्शीश जी, दासियां जराबां किथे ने? दासियां ते पता नहीं, ताड़ियां तो के सुकने पाईयां, जिवें राती मैनू सुकने पाया सी। किथे सी राती? करी सी, आते गया सी 12 बजे में। 12 बजे तक किथे सी? मीटिंग च बिजी सी, अर्जेंट मीटिंग सी बॉस नाल। की सबूत है? ये सबूत नो मीटिंग दे टिकटा लेनियां पेंदियां। भाई तैनूं टिकटा दिखा दियां, वेखो जी टिकटा, राती मीटिंग ते गए सी। ए ताडियां देर रात दियां मीटिंगां, रोज रोज दा कम हो गया। मेरी तो यार लाइफ ही खराब हो गई है। दफ्तर जाओ ते बॉस खान नूं पेंदा है, घर आ वोटी खान पीन जोगा नहीं छड़दी। ठीक, अज तो बाद मैं भी सौ खाना, फिर शामी 5 बजे दा टाइम मैं अपनी घर दी घड़ी ते वेख्या करना। भावें घड़ी ना मैनूं दफ्तर ले जानी पिया करे नाल। हाँ घड़ियां ले जाओ नाल, मेनू छड़ जाओ इत्थे। जून खराब हो गई मेरी। जून ही खराब हुई है ना, मई तक सारा कोई ठीक सी ना, हुण जून च मीटिंगां ज्यादा आ रही हैं, की करां मैं? कदे नहीं कोई नहीं, इस बंदे नू बीमार होए भरा मुकर गए। दो बोतलां खून दियां मैं दितियां। मेरा सारा खून पीनी भी तो तू ही है, दो बोतलां विच मोड़ भी दितियां, सहन करता मेरे से। मैं सच जान के रहना किथे सी? यार की दसां तैनू किथे सी, नहीं मेरे ते यकीन आंदा। मेरे बॉस नाल गल कर लै, कोहली साहब नाल मीटिंग च सीगा, उधर मैं दफ्तर प्रमोशन दी वेट करदा पिया, तू मैनू नौकरियां कढाउण नू फिरदी है। यार ए प्रमोशन दा ते मैनू पता नहीं, पर जे इस घर च मेरे नाल झूठ बोलिया ना, मैं इस घर च नहीं रहना। ठीक है, आपां घर ही छड्ड देना। जिद्दन मैं झूठ बोलिया ना, मैं नाल ही नवा घर देखना शुरू कर देना। जस्ट किडिंग बेबी। मैं जराबां ना दसी मैनू किथे ने, स्यापे पाई जां नवें तो नवें, घीआ ही बणाई रोज। हैलो हेलो, कोली बिट्टू बोल रहा। लगता थोनू भुलेखा लग्या। कोली बिट्टू की होया? बिट्टू कोली होना है थोड़ा ना। ओए कोली तू है, मैं बिट्टू बोल रहा, बिट्टू शालीमार। महाराज साढ़े तो बिट्टू भी तुसी हो, कोली भी तुसी हो। तुसी हुकुम करो सर। 21 तारीख हो गई आज। अजे कल 20 सी, अज 21 भी होगी। की पता लगता है जी, एक दिन ची तरीक बदल जाती है। है? तेरे साले दे पैसे मोड़न दी अज आखरी तरीक है। तुसी फिकर ना करो जी, मैं साले नु कहा होया भी साले पैसे टाइम सिर मोड़ने हैं। हाले तो मैं पैसे मोड़न दी तरीक दसी है, हुन सुन तरीका। पैसे मेरे घंटा लेट हो जाना, मैं गारंटर दे गोली मार देना। पर जदों मैं पैसे दवाए से उदों तां तुसी कहा सी मैं चाकू मार दां बक्खी च, हुन गोली दी गल कर। ओए उदों साडा लाइसेंस नहीं सी बणिया, परसों ही लियांदी है कानपुर तो इंडियन ऑर्डिनेंस दी रिवाल्वर, 65,000 दी सी, 85,000 च पाई है। ले फिर भी खट गए तुसी, एथे तां लख लख दी मिलदी है। ओए बाला फ्रैंक ना हो, अपने सारे नु याद करा, क्या जा आखरी तरीका पैसे मोड़। ओ थोड़ा पलक्कड़ है जी, उदी तां जम्मण दी ड्यू डेट डॉक्टरां ने बाई दसी सीगी, 29 नु जम्मिया जाके ਥੋੜਾ ਅੱਗਾ ਪਿੱਛਾ ਕਰ ਜਾਂਦਾ ਹੈ। ਜਿਹਦਾ ਪਿੱਛਾ ਅਸੀਂ ਕਰਦੇ ਆ ਨਾ, ਉਹਦਾ ਅੱਗਾ ਉਜਾੜ ਦਿੰਦੇ ਹੁੰਦੇ ਆ। ਰਾਤ ਤੱਕ ਪੈਸੇ ਪਹੁੰਚ ਜਾਣੇ ਚਾਹੀਦੇ ਨੇ। ਠੀਕ ਹੈ ਸ਼ਾਲੀਮਾਰ ਸਾਹਿਬ, ਮੈਂ ਖੁਦ ਹੁਣੇ ਹੀ ਉਹਨੂੰ ਕੈਲੰਡਰ ਪਹੁੰਚਾਉਂਦਾ ਹੈ, 21 ਤਰੀਕ ਤੇ ਗੋਲਾ ਮਾਰ ਕੇ। ਗੋਲਾ ਮਾਰ ਲਾ, ਨਹੀਂ ਤਾਂ ਗੋਲੀ ਮਾਰਾਂਗੇ। ਹੈਂ? ਹੈਲੋ ਹੈਲੋ, ਸਰ ਗੁੱਡ ਮਾਰਨਿੰਗ ਜੀ। ਉਹ ਕਹਿ ਤਾਂ ਦਿੱਤਾ ਪੈਸੇ ਪਹੁੰਚ ਜਾਣਗੇ। ਕਿਹੜੇ ਪੈਸੇ ਸਰ? ਮੈਂ ਗੁੱਡ ਮਾਰਨਿੰਗ ਸਰ। ਗੁੱਡ ਮਾਰਨਿੰਗ, ਬੈਠੋ ਬੈਠੋ। ਸਰ ਬੜੇ ਪਰੇਸ਼ਾਨ ਲੱਗ ਰਹੇ ਆ ਸਰ, ਮਤਲਬ ਫਿਰ ਉਹ ਖੂਨੀ ਬਵਾਸੀਰ ਵਾਲੀ ਪ੍ਰੋਬਲਮ ਦੁਬਾਰਾ ਹੋ ਗਈ। ਉਹ ਤਾਂ ਚੱਲਦੀ ਰਹਿਣੀ ਹੈ, ਪਰ ਤੇਰੇ ਲਈ ਖੁਸ਼ਖਬਰੀ ਹੈ। ਜਨਾਬ ਦੀ ਬਦਲੀ ਹੋ ਗਈ ਜੀ? ਮੇਰਾ ਮਤਲਬ ਜਨਾਬ ਦੀ ਤਰੱਕੀ ਹੋ ਰਹੀ ਹੈ ਜੀ? ਨਹੀਂ ਮੇਰੀ ਤਰੱਕੀ ਤਾਂ ਨਹੀਂ, ਪਰ ਤੇਰੀ ਤਰੱਕੀ ਹੋ ਰਹੀ ਹੈ। ਵੈਸੇ ਸਰ ਮੈਂ ਇਸ ਲਾਇਕ ਤਾਂ ਨਹੀਂ ਹੈਗਾ ਜੀ। ਉਹ ਤਾਂ ਮੈਨੂੰ ਪਤਾ ਹੈ, ਪਰ ਡਿਪਾਰਟਮੈਂਟ ਵੱਲੋਂ ਸੀਨੀਓਰਟੀ ਤੇ ਤੇਰੀ ਪ੍ਰਮੋਸ਼ਨ ਆਈ। ਹੁਣ ਦੱਸ ਇਹਦੇ 'ਚ ਅਸੀਂ ਕੀ ਕਰ ਸਕਦੇ? ਨੈਚੁਰਲੀ ਸਰ ਤਰੱਕੀ ਕਰ ਸਕਦੇ ਹਾਂ, ਹੋਰ ਤਾਂ ਕੁਝ ਨਹੀਂ ਕਰ ਸਕਦੇ ਸਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਆਪਣੇ ਫੈਮਿਲੀ ਵੈਲਫੇਅਰ ਡਿਪਾਰਟਮੈਂਟ ਦੇ ਕੁਝ ਸਰਟਨ ਰੂਲਸ ਨੇ ਜੀ। ਉਹਦੇ ਮੁਤਾਬਿਕ ਜਦੋਂ ਵੀ ਕਿਸੇ ਦੀ ਪ੍ਰਮੋਸ਼ਨ ਕਰਨੀ ਹੁੰਦੀ ਹੈ ਨਾ, ਤਾਂ ਮੈਨੂੰ ਉੱਥੇ ਉਹਨਾਂ ਦੇ ਘਰ ਜਾ ਕੇ ਇਹ ਦੇਖਣਾ ਪੈਂਦਾ ਹੈ ਕਿ ਉਹ ਹੈਪੀ ਫੈਮਿਲੀ ਲਾਈਫ ਲੀਡ ਕਰ ਰਿਹਾ ਕਿ ਨਹੀਂ। ਇਸ ਲਈ ਮੈਨੂੰ ਤੇਰੇ ਘਰ ਜਾਣਾ ਪੈਣਾ।
ਪਰ ਉਹ ਤਾਂ ਸਰ ਸਾਰੀ ਕਾਗਜ਼ੀ ਕਾਰਵਾਈ ਹੁੰਦੀ ਹੈ ਜੀ, ਉਹ ਤਾਂ ਇੱਥੇ ਸਾਰੇ ਕਾਗਜ਼ ਦੇ ਤੁਸੀਂ ਟੁਕੜੇ ਦੇ ਉੱਤੇ ਲਿਖ ਦੇਣਾ ਫਟਾਫਟ ਹੱਥ ਨਾਲ ਜੀ, ਕਿ ਮੈਂ ਘਰ ਵਿਜ਼ਿਟ ਕੀਤਾ, ਘਰ 'ਚ ਸਾਰਾ ਕੁਝ ਠੀਕ ਠਾਕ ਸੀ, ਫੈਮਿਲੀ ਲਾਈਫ ਬਹੁਤ ਅੱਛੀ ਹੈ, ਲਿਖ ਕੇ ਸਾਈਨ ਕਰਕੇ ਭੇਜ ਦੇਣਾ, ਉਧਰੋਂ ਪ੍ਰਮੋਸ਼ਨ ਆ ਜਾਣੀ ਸਰ। ਤੇਰੀ ਪ੍ਰਮੋਸ਼ਨ ਹੋ ਜਾਏ ਔਰ ਮੈਂ ਸਸਪੈਂਡ ਹੋ ਜਾ। ਇੱਥੇ ਕਿਸੇ ਚੁਗਲਖੋਰ ਨੇ ਕਿ ਚੁਗਲੀ ਮਾਰ ਦੇਣੀ ਹੈ, ਇਸ ਲਈ ਮੈਨੂੰ ਤੇਰੇ ਘਰ ਤਾਂ ਜਾਣਾ ਹੀ ਪੈਣਾ ਹੈ ਰਿਪੋਰਟ ਤਿਆਰ ਕਰਨ ਵਾਸਤੇ। ਤੁਸੀਂ ਜਦੋਂ ਮਰਜ਼ੀ ਆ ਜਾਓ ਸਾਡੇ ਘਰ, ਮੇਰਾ ਤਾਂ ਸਰ ਮੇਰੀ ਵਾਈਫ ਦਾ ਤੁਹਾਨੂੰ ਪਤਾ ਇੰਨਾ ਪਿਆਰ ਹੈ, ਜਿੱਦਾਂ ਉਹ ਸਾਡਾ ਆਪਸ ਇੱਟ ਕੁੱਤੇ ਵਾਲਾ ਪਿਆਰ ਹੈ ਜੀ। ਪਰ ਇੱਟ ਕੁੱਤੇ ਦਾ ਤਾਂ ਮੈਂ ਸੁਣਿਆ ਵੈਰ ਹੁੰਦਾ। ਮੈਨੂੰ ਕਹਾਵਤ ਹੀ ਕਾਲੀ ਕਾਲੀ ਚ ਯਾਦ ਆਈ ਜੀ। ਨਹੀਂ ਸਰ ਸਾਡਾ ਨਾ ਮਤਲਬ ਇੰਨਾ ਪਿਆਰ ਹੈ ਕਿ ਦਿਹਾੜੀ ਚ 150-150 ਇੱਕ ਦੂਸਰੇ ਨੂੰ ਫੋਨ ਕਰਦੇ ਹਾਂ ਅਸੀਂ ਸਰ। ਸਰ ਤਾਂ ਜਨਾਬ ਕੱਲ ਰਾਤ ਬੌਸ ਨਾਲ ਮੀਟਿੰਗ ਚ ਸੀ। ਮੇਰਾ ਫੋਨ ਹੈ ਸਰ, ਤੁਹਾਡਾ ਪਿਆ ਸਰ। ਮੈਨੂੰ ਕਾਲੀ ਕਾਲੀ ਚ ਪਤਾ ਨਹੀਂ ਲੱਗਦਾ। ਹੈਲੋ, ਰਾਤ ਟਿਕਟਾਂ ਲੈ ਕੇ ਆਫਿਸ ਦੀ ਮੀਟਿੰਗ ਕਰ ਰਹੇ ਸੀ। ਮੈਨੂੰ ਤੁਹਾਡੀ ਜੇਬ ਚੋਂ ਆਰਤੀ ਥੀਏਟਰ ਦੀਆਂ 9-12 ਦੇ ਸ਼ੋਅ ਦੀਆਂ 2 ਟਿਕਟਾਂ ਮਿਲੀਆਂ, ਹੁਣ ਇਹ ਵੀ ਦੱਸ ਦੋ ਨਾਲ ਕਿਹੜੀ ਸੀ? ਜਾਂ ਚੱਲੀ ਨਾ ਹੋਵੇ ਤਾਂ, ਉਦੋਂ ਬਿੱਲੇ ਨੇ ਮੰਗਾਈਆਂ ਸੀ ਨਾ 2 ਟਿਕਟਾਂ, ਉਹਨੂੰ ਦੇਣੀਆਂ ਸੀ। ਕਿੰਨੇ ਝੂਠ ਬੋਲੋਗੇ? ਨਹੀਂ ਸੱਚੀ, ਨਹੀਂ ਉਹ ਪਿਆਰ ਹੋ ਰਿਹਾ ਸੀ। ਪਿਆਰ ਕਿਹਦੇ ਨਾਲ ਪਿਆਰ ਹੋ ਰਿਹਾ? ਆਈ ਲਵ ਯੂ ਟੂ। ਤੇਰਾ ਭਲਾ ਹੋ ਜੇ, ਫੋਨ ਤੇ ਗੱਲਾਂ ਮੇਰੇ ਨਾਲ ਤੇ ਪਿਆਰ ਕਿਸੇ ਹੋਰ ਨਾਲ, ਕੌਣ ਹੈ ਮੇਰੀ ਸੌਂਕਣ ਜਿਹਦੇ ਨਾਲ ਦਿਨੇ ਪਿਆਰ ਕਰਦੇ ਹੋ ਤੇ ਰਾਤ ਨੂੰ ਫਿਲਮਾਂ ਦੇਖਣ ਜਾਂਦੇ ਹੋ? ਇੰਨਾ ਪਿਆਰ ਨਾ ਕਰ ਸਵੀਟੀ, ਦੇਖ ਮੈਂ ਨਹੀਂ ਬਰਦਾਸ਼ਤ ਕਰ ਪਾਵਾਂਗਾ। ਦਫ਼ਤਰ ਬੈਠਾ, ਸਾਰੇ ਆਲੇ ਦੁਆਲੇ ਨੇ ਕੋਹਲੀ ਸਾਹਿਬ ਸਾਹਮਣੇ ਖੜੇ ਹੈ। ਨਹੀਂ ਨਹੀਂ, ਬੈਠੇ ਹੈ, ਬਹਿਜੋ ਸਰ, ਬੈਠੇ ਹੈ। ਮੈਂ ਤੁਹਾਨੂੰ ਸਿਰਫ ਇਹ ਦੱਸਣ ਨੂੰ ਫੋਨ ਕੀਤਾ ਕਿ ਮੈਂ ਇਹ ਘਰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਪੇਕੇ ਜਾ ਰਹੀ ਹਾਂ। ਨਹੀਂ ਮੇਰੀ, ਹੈਲੋ ਮੇਰੀ, ਹੈਲੋ ਹੈਲੋ ਸਵੀਟੀ, ਯੈਸ ਡਾਰਲਿੰਗ, ਆਈ ਲਵ ਯੂ ਟੂ। ਹਾਂ ਹਾਂ, ਸੇਮ ਸੇਮ ਸੇਮ, ਬਸ ਸੇਮ ਟੂ ਸੇਮ। ਓਕੇ ਬਾਏ ਬਾਏ, ਲਵ ਯੂ ਟੂ। ਸੇਮ ਸੇਮ ਕੀ ਐਂਡ ਚ ਕਰ ਰਹੇ ਹੋ? ਐਂਡ ਚ ਸਰ ਉਹ ਸੇਮ। ਇਹ ਤੁਹਾਡਾ ਸੱਚਾ ਪਿਆਰ ਦੇਖਣ ਲਈ ਮੈਂ ਤੁਹਾਡੇ ਘਰ ਡਿਨਰ ਲਈ ਆ ਰਿਹਾ ਅੱਜ। ਨਹੀਂ ਨਹੀਂ ਸਰ, ਅੱਜ ਨਹੀਂ। ਕਿਉਂ, ਅੱਜ ਕੋਈ ਪ੍ਰੋਬਲਮ ਹੈ? ਸਰ ਉਹ ਦੇਖੋ ਨਾ ਜੀ, ਅੱਜ ਮੰਗਲਵਾਰ ਹੈ ਤੇ ਮੰਗਲਵਾਰ ਸਰ ਤੁਹਾਨੂੰ ਪਤਾ ਨਾਨ ਵੈਜ ਨਹੀਂ ਬਣਦਾ, ਤੁਸੀਂ ਆਓ ਨਾਨ ਵੈਜ ਨੂੰ। ਨਹੀਂ ਪਰ ਕੱਲ ਨੂੰ ਤਾਰਾ ਡੁੱਬ ਰਿਹਾ, ਮੈਂ ਕਿਸੇ ਦੇ ਘਰ ਨਹੀਂ ਜਾਣਾ। ਕੱਲ ਤਾਰਾ ਡੁੱਬਣਾ ਜੀ, ਪਰ ਜੇ ਤੁਸੀਂ ਅੱਜ ਆ ਕੇ ਕੋਈ ਚੰਨ ਚੜ ਜਾਣਾ ਜੀ। ਕੀ? ਮੇਰਾ ਮਤਲਬ ਤੁਸੀਂ ਆਏ ਤੇ ਸਾਨੂੰ ਚੰਨ ਚੜ ਜਾਣਾ। ਠੀਕ ਹੈ ਫਿਰ, ਅੱਜ 6 ਵਜੇ ਆ ਰਿਹਾ ਤੁਹਾਡੇ ਘਰ। ਤੂੰ ਹੈਗਾ ਸ਼ਹਿਰ ਦਾ ਸਭ ਤੋਂ ਵਿਹਲਾ ਆਦਮੀ, ਮੈਂ ਤਾਂ ਕਹਿੰਦਾ ਤੈਨੂੰ ਇਸ ਸ਼ਹਿਰ ਦੀ ਹਰ ਗਲੀ ਹਰ ਮਹੱਲੇ ਦਾ ਬੰਦਾ ਤਾਂ ਕੀ ਕੁੱਤਾ ਤੱਕ ਵੀ ਜਾਣਦਾ ਹੈ। ਤੂੰ ਮੇਰੀ ਬੇਇੱਜ਼ਤੀ ਕਰ ਰਿਹਾ ਕਿ ਇੱਜ਼ਤ? ਨਹੀਂ ਨਹੀਂ, ਮੈਂ ਬੜੀ ਇੱਜ਼ਤ ਨਾਲ ਬੇਇੱਜ਼ਤੀ ਕਰ ਰਿਹਾ ਤੇਰੀ। ਅੱਛਾ ਅੱਛਾ, ਤੂੰ ਕਿਸੇ ਤਰੀਕੇ ਯਾਰ ਪਲੀਜ਼ ਮੇਰੇ ਵਾਸਤੇ ਟੈਂਪਰੇਰੀ ਵਾਈਫ ਦਾ ਇੰਤਜ਼ਾਮ ਕਰ ਦੇ, ਸਿਰਫ 2 ਘੰਟੇ ਵਾਸਤੇ। ਮੈਨੂੰ ਨਾ ਸ਼ਹਿਰ 'ਚ ਕਈ ਡਰਾਮੇ ਵਾਲੀ ਕੁੜੀਆਂ ਜਾ ਰਹੀਆਂ, ਆਪਾਂ ਕਰਦੇ ਹਾਂ ਉਹਨਾਂ 'ਚੋਂ ਕਿਸੇ ਨੂੰ ਤੇਰੀ ਨਕਲੀ ਵੱਟੀ ਬਣਾ ਦਿੰਦੇ ਹਾਂ। ਵੈਰੀ ਗੁੱਡ, ਪਰ ਪੈਸੇ ਲੱਗਣਗੇ? ਨੋ ਪ੍ਰੋਬਲਮ, ਪੈਸੇ ਦੇਵਾਂਗੇ। ਤੂੰ ਬੀਵੀ ਅਰੇਂਜ ਕਰ ਲੈ ਫਿਰ, ਜਦ ਹੁਣ ਬੀਵੀ ਵੀ ਆ ਰਹੀ ਹੈ, ਕੋਹਲੀ ਵੀ ਆ ਰਿਹਾ, ਡਿਨਰ ਆਰਡਰ ਕਰ ਲਾਂ। ਇੰਨੀ ਛੇਤੀ ਕਿੱਥੋਂ ਵੋਟੀ ਲੱਭ ਕੇ ਲਾਓ? ਭੋਲੀ ਇਹਦਾ ਕੰਮ ਕਰਨਾ ਹੀ ਪੈਣਾ, ਨਹੀਂ ਤਾਂ ਇਸ ਵਿਚੋਲੇ ਨੇ ਆਪਣਾ ਵਿਆਹ ਨਹੀਂ ਹੋਣ ਦੇਣਾ। ਯਾਰ ਵੈਸੇ ਵਿਚੋਲੇ ਵਿਆਹ ਤੋਂ ਬਾਅਦ ਫਸਦੇ ਹੁੰਦੇ ਨੇ, ਮੈਂ ਦੁਨੀਆ ਦਾ ਪਹਿਲਾ ਵਿਚੋਲਾ ਵਾਂ ਜਿਹੜਾ ਵਿਆਹ ਤੋਂ ਪਹਿਲਾਂ ਫਸਿਆ। ਮੈਂ ਸਮਝ ਗਈ ਤੁਹਾਡੀ ਗੱਲ, ਪਰ ਮੈਨੂੰ ਸੋਚਣ ਲਈ ਥੋੜਾ ਟਾਈਮ ਤਾਂ ਦਿਓ। ਤੂੰ ਵੀ ਸੋਚ, ਮੈਂ ਵੀ ਸੋਚਦਾ। ਵਾਈਫ ਮਿਲ ਗਈ। ਕਿੱਥੇ? ਇੱਥੇ ਇੱਥੇ ਕਿੱਥੇ? ਐਸੇ ਘਰ ਦੇ ਵਿੱਚ। ਕੌਣ? ਭੋਲੀ। ਭੋਲੀ? ਮੈਂ? ਯੈਸ। ਨਹੀਂ ਨਹੀਂ ਕੁਕੀ ਜੀ, ਮੇਰੇ ਤੋਂ ਇਹ ਨਹੀਂ ਹੋਊਗਾ। ਇਸ ਬੰਦੇ ਦੀ ਪਰਮਾਨੈਂਟ ਵਾਈਫ ਬਣਨ ਨੂੰ ਤਿਆਰ ਹੈ। ਯੈਸ ਬੰਦੇ ਦੀ 2 ਘੰਟੇ ਲਈ ਵੀ ਨਹੀਂ। ਹੁਣ ਤੁਸੀਂ ਇਹੋ ਜੀ ਗੱਲ ਕਰਤੀ ਹੈ ਕਿ ਮੈਂ ਤੁਹਾਨੂੰ ਕੀ ਜਵਾਬ ਦਵਾਂ? ਉਹ ਕੋਰਾ ਜਵਾਬ ਦੇ, ਕੋਰਾ। ਭੋਲੀ, ਮੈਂ ਤੇਰੇ ਵਾਸਤੇ ਇੱਕ ਰਿਸ਼ਤਾ ਵੇਖਿਆ, ਬੜਾ ਖੂਬਸੂਰਤ ਮੁੰਡਾ, ਕੰਮ ਕਰਦਾ, ਇੱਜ਼ਤ ਹੈ ਸ਼ਹਿਰ ਦੇ ਵਿੱਚ ਉਹਦੀ, ਬਿਜ਼ੀ ਬੰਦਾ। ਹਾਂ ਕੀ? ਓਕੇ, ਹੁਕਮ ਕਰੋ, ਤੁਹਾਡੇ ਲਈ ਜਾਨ ਹਾਜ਼ਰ ਹੈ। ਬਸ ਬਸ ਬਸ, 2 ਘੰਟੇ ਲਈ ਤੁਹਾਡੀ ਇਹ ਜਾਨ ਚਾਹੀਦੀ ਮੈਨੂੰ, ਸਿਰਫ ਟੈਂਪਰੇਰੀ ਤੌਰ ਤੇ, ਤੁਹਾਨੂੰ ਪਤਾ ਹੀ ਹੈ, ਉਸ ਤੋਂ ਬਾਅਦ ਸਾਡਾ ਮਸਲਾ ਖਤਮ, ਜਾਨ ਤੁਹਾਡੀ ਹੈ। ਕੋਹਲੀ, ਮੈਂ ਕਿਉਂ ਘਬਰਾ ਰਿਹਾ ਯਾਰ, ਹੁਣ ਤਾਂ ਸਾਰੀ ਤਿਆਰੀ ਹੈ। ਕੋਹਲੀ ਸਾਹਿਬ ਆ ਗਏ ਨੇ, ਮੈਂ ਜਾ ਰਿਹਾ ਡੋਰ ਖੋਲਣ ਵਾ,
ਮੈਂ ਇਕੱਲਾ ਕਿਉਂ ਜਾਵਾਂਗਾ, ਹੁਣ ਤੇ ਸੁਖ ਨਾਲ ਦੋਵੇਂ ਜਣੇ ਜਾਵਾਂਗੇ। ਇਹ ਠੀਕ ਹੈ, ਚਲੋ। ਦੋਵੇਂ ਜਣੇ ਤੋਂ ਮਤਲਬ ਦੋਵੇਂ ਜੀ। ਸੌਰੀ ਬਿੱਲੇ, 2 ਆਵਰਸ ਲਈ ਹੈਲਪ ਟਾਈਮ। ਚਲ ਕੋਲੀ ਸਾਹਿਬ ਯਾਰ, ਕੱਥ ਕੇ ਨਾ ਫੜੋ। ਮੇਕ ਡਿਸਟੈਂਸ, ਮੇਕ ਡਿਸਟੈਂਸ। ਸਰ ਸਤਿ ਸ਼੍ਰੀ ਅਕਾਲ ਜੀ। ਸਰ ਕੀ ਗੱਲ ਹੋ ਗਈ, ਬਾਹਰੋਂ ਬੇਲਾ ਮਾਰੀ ਜਾਂਦੇ, ਤੁਸੀਂ ਅੰਦਰ ਹੀ ਨਹੀਂ ਆਏ ਸਰ। ਕੁੱਕੀ ਜੀ, ਤੁਸੀਂ ਦਰਵਾਜ਼ਾ ਖੋਲੂਗੇ ਤਾਂ ਹੀ ਮੈਂ ਅੰਦਰ ਆਊਂਗਾ, ਦਰਵਾਜ਼ਾ ਤੋੜ ਕੇ ਤਾਂ ਅੰਦਰ ਆਉਣ ਹੋ ਰਿਹਾ। ਆਮ ਸੋ ਸੌਰੀ ਸਰ। ਉਹ ਸਰ ਦਰਅਸਲ ਸਾਡਾ ਦਰਵਾਜ਼ਾ ਜਾਮ ਹੋ ਜਾਂਦਾ ਜੀ, ਅਤੇ ਉਹ ਬਸ ਉਹਨੂੰ ਖੋਲ੍ਹਣ ਕੇ ਜ਼ੋਰ ਬਹੁਤ ਲੱਗਦਾ। ਕੁੱਕੀ ਜੀ, ਇੰਨੀ ਤਨਖਾਹ ਲੈਂਦੇ ਹੋ ਤੁਸੀਂ, ਇਹ ਥੋੜ੍ਹੀ ਜਿਹੀ ਦਰਵਾਜ਼ੇ ਨੂੰ ਗਰੀਸ ਨਹੀਂ ਲਵਾ ਸਕਦੇ? ਠੀਕ ਹੈ ਸਰ, ਨੈਕਸਟ ਸੈਲਰੀ ਦੇ ਪਹਿਲਾਂ ਕੰਮ ਇਹੀ ਕਰਨਾ ਆਪਾਂ। ਸ਼ੀ ਇਜ਼ ਮਾਈ ਵਾਈਫ। ਸਤਿ ਸ਼੍ਰੀ ਅਕਾਲ ਜੀ। ਇਹ ਤਾਂ ਭੋਲੀ ਹੈ। ਤੁਹਾਨੂੰ ਦੋਹਾਂ ਨੂੰ ਦੇਖਦੇ ਸਾਰ ਹੀ ਇਹ ਮੈਨੂੰ ਯਕੀਨ ਹੋ ਗਿਆ ਕਿ ਕਿੱਡਾ ਹੈਪੀ ਕਪਲ ਹੈ। ਅੱਧਾ ਕੰਮ ਤਾਂ ਮੇਰਾ ਹੋ ਗਿਆ। ਬਸ ਠੀਕ ਹੈ ਸਰ, ਫਿਰ ਅੱਧੀ ਰਿਪੋਰਟ ਤਾਂ ਇੱਥੇ ਲਿਖ ਲੂ ਜੀ। ਹੁਣ ਸਾਰੇ ਕੰਮ ਬਾਹਰ ਹੀ ਕਰਾਉਂਗੇ, ਮੈਨੂੰ ਅੰਦਰ ਨਹੀਂ ਬੁਲਾਉਂਗੇ ਤੁਸੀਂ? ਮੇਰੀ ਵਾਈਫ ਨੇ ਆਪਣੇ ਹੱਥੀ। ਹਾਂਜੀ, ਇਹਨਾਂ ਦਾ ਮਤਲਬ ਹੈ ਕਿ ਮੈਂ ਇੱਕ ਇੱਕ ਚੀਜ਼ ਆਪਣੇ ਹੱਥ ਨਾਲ ਸਜਾਈ ਹੈ। ਵਾਹ, ਕਿਆ ਸੋਹਣੀ ਪੇਂਟਿੰਗ ਹੈ। ਹਾਂਜੀ, ਆਈ ਨੋ। ਚੜਦਾ ਸੂਰਜ, ਬਿਊਟੀਫੁਲ। ਚੜਦਾ ਸੂਰਜ, ਪਰ ਇਹ ਤਾਂ ਘੋੜਾ ਹੈ। ਜੀ ਸਰ, ਸਰ ਦਰਅਸਲ ਜਿਹੜਾ ਘੋੜਾ ਹੈ ਨਾ ਜੀ ਫੋਟੋ ਦੇ ਵਿੱਚ, ਉਹਦਾ ਨਾਂ ਸੀ ਸੂਰਜ ਰੱਖਿਆ ਹੋਇਆ ਹੈ। ਕਮਾਲ ਹੈ, ਪੇਂਟਿੰਗ ਵਿੱਚ ਦੇ ਜਾਨਵਰਾਂ ਦੇ ਨਾਂ ਵੀ ਰੱਖਣ ਲੱਗ ਪਏ। ਲਾਡ ਨਾਲ ਸ਼ੌਂਕ ਦਾ ਕੋਈ ਮੁੱਲ ਹੁੰਦਾ ਜੀ? ਪਰ ਇਹ ਤਾਂ ਕਹਿ ਰਹੇ ਸੀ ਚੜਦਾ ਸੂਰਜ। ਇਹਨਾਂ ਨੇ ਕਿਹਾ ਸੀ ਚੜਦਾ ਸੂਰਜ, ਸੂਰਜ ਘੋੜਾ ਚੜ ਰਿਹਾ, ਚੜਦਾ ਹੁੰਦਾ ਨਾ ਚੜਦਾ ਸੂਰਜ। ਵਾਹ, ਇੱਕ ਪੇਂਟਿੰਗ 'ਚ ਇੰਨੀ ਕਹਾਣੀ, ਇਹਨੂੰ ਕਹਿੰਦੇ ਮਾਡਰਨ ਆਰਟ। ਦਫਾ ਕਰੋ ਸਰ, ਆਪਾਂ ਇਹਦੇ 'ਚੋਂ ਘੋੜਾ ਲੈਣਾ, ਤੁਸੀਂ ਬੈਠੋ ਨਾ ਸਰ। ਸਰ ਸਵੀਮਿੰਗ ਦੇ ਸ਼ੌਕੀਨ ਲੱਗਦੇ ਨੇ, ਟਿਊਬ ਨਾਲ ਰੱਖੀਏ ਨਾ। ਕੁੱਕੀ ਜੀ, ਇਹਦੇ ਬਾਰੇ ਇਹਨਾਂ ਨੂੰ ਦੱਸੋ। ਦਰਅਸਲ ਸਰ ਨੂੰ ਨਾ ਖੂਨੀ ਬਾਬਾ ਸੀਰ ਦੀ ਪ੍ਰੋਬਲਮ ਹੈ, ਗੱਦੀ ਥੱਲੇ ਰੱਖ ਕੇ ਬਹਿਣਾ ਪੈਂਦਾ।